टमाटर क्यों महंगे किते भाई, किस वजह नाल? गरीब आदमी की करूगा की खाऊगा, जिन्हें दिहाड़ी मजदूरी करनी बेटा, वो 200 रुपया मैं की करूगा की ना करूगा। सो ए भाव वधण ते तुहाडी मतलब जेब ते तां असर पिया ही होणा? हां जी, काफी बजट हिलिया, हर सब्जी महंगी है। एक मजदूर है ठीक है जिदी 300 रुपया दिहाड़ी, कि वह ये चीज़ा जरूरतमंद है, जिन्हों आप कहने जरूरतमंद है, इनू पैने ही पैने, हरे किसी सब्जी में पैने ही पैने ना, वो किस तरह ये मैनेज करेगा सब कुछ? एक पाना शुरू किया या तो फिर तो पाते ही नहीं है, छड़ देने है, क्योंकि इन्ना महंगा टमाटर तो उन्होंने लै कौन सकता है? टमाटर महंगा बहुत है, ले कौन ले, कोई भी ना ले। टमाटर लिया ही नहीं, सब्जी जो जरूरत है उस नहीं पाना की करा, मैंने महंगाई बहुत है, तुसी टमाटर नहीं रखे? टमाटर महंगे इस करके नहीं रखे, गाह की कमी आ रही, गाह कहते हैं बहुत महंगे नहीं खाने हैं। मैडम गल इदा कि रेट तो भारी पिया पा कि इन्होंने आप भी रेट जरा हैवी किया होया, अज उ गरीब बंदा जरा कि सू 30-40 रुपये 30 रुपये हुई सी, भी होया और रेहड़ी वाले ने आप रेट किया हो। मैडम 300 रुपये किलो टमाटर आते थे, असं 20-15-10 बेचे, हूँ टमाटर 1000 रुपये 1200 रुपये किलो मंडी हो गए, हूँ सारे बंद कहते महंगे हो गए, आप कर सकते हैं? मैडम असी आप किया, असी ये नहीं है कि मैं अज का रेट 20 रुपये तो मैं इतने आके 40 रुपये वेचदा, मैं क्यों वेचता पाया कि मैं किराया देना, रोड का किराया देना है, जे मैं रोड का किराया नहीं दूंगा तो मैं यही चीज़ जी मैं 20 रुपये की मिलनी है, जे असी इसे 500 रुपया देने ना तो मुल कि पै रहा टमाटर के उत्ते पै रहा तो साढ़े से पै रहा। वन इंडिया पंजाबी देख रहे तमाम दर्शकों का मैं अमनदीप स्वागत करती हूँ। बाजार जो भी असं सब्जी खरीदने जाने तो अमूमन दो चीज़ा कॉमन होंदिया ने, प्याज से टमाटर, तो अजकल टमाटर के दाम जोड़े ने परेशान कर रहे हैं और साड़ी आम लोगों की जेब पर भारी पै रही, क्योंकि जेकर गल करा टमाटर के रेटा की टमाटर के दामा की तो दिन ब दिन यह वाधा जा रहा है। सो ये पिछले कई कारण हो सकते हैं, पर अज असी जिमें बाजार के आए हैं तो लोग सब्जी खरीद रहे हैं और सब्जी दिया रेहड़ियाँ जड़ियाँ लगिया हुई ने, तो इतने कॉमनली जो असं देखिए तो सब्जी दी रेहड़ियाँ के उत्ते भी जोड़े टमाटर है वो घट दिखाई दे रहे हैं, मतलब कुछ चुनिंदा रेहड़ियाँ ने जिन्हें टमाटर पे सानू दिखाई दे रहे हैं। सो इस जेकर गल करा तो हूँ लोगों की किराए आ, लोगों की जेब से जोड़ा बोझ पै रहा उस बारे उन्हों का की कहना, और दुकानदार ने घट टमाटर रखे हुए हैं, दुकानदार तो भी भा क्यों वधे ने या की कारण हो सकते हैं या टमाटर क्यों नहीं लैके आ रहे, आओ चलते हैं तो गल करते हैं। सब्जी के टमाटर के भा ज़्यादा ਵੱਧ ਗਿਆ ਹੈ ਨਾ, ਇਹ ਤਾਂ ਆਮ ਸਬਜ਼ੀ ਦੇ ਵਿੱਚ ਪਾਉਂਦੇ ਹਾਂ ਅਸੀਂ ਹਰ ਸਬਜ਼ੀ ਵਿੱਚ ਨਾ, ਸੋ ਇਹਦੇ ਭਾਅ ਵਧਣ ਤੇ ਤੁਹਾਡੀ ਮਤਲਬ ਜੇਬ ਤੇ ਤਾਂ ਅਸਰ ਪਿਆ ਹੀ ਹੋਣਾ? ਹਾਂਜੀ, ਕਾਫੀ ਬਜਟ ਹਿੱਲਿਆ, ਹਰ ਸਬਜ਼ੀ ਮਹਿੰਗੀ ਆ, ਹਰੇਕ ਸਬਜ਼ੀ ਮਹਿੰਗੀ ਆ। ਇਸ ਟਾਈਮ ਜਿੱਦਾਂ ਰਾਮਾ ਤੋਰੀਆ 20 ਰੁਪਏ, ਇਸ ਟਾਈਮ 40 ਹੋ ਗਈ ਆ, ਹਰੇਕ ਚੀਜ਼ ਦਾ ਇੰਨੀ 10-20 ਰੁਪਏ ਰੇਟ ਵੱਧ ਗਿਆ ਹੋਇਆ। ਟਮਾਟਰ ਦਾ ਦਿਨ ਬਰ ਦਿਨ ਵੱਧਦਾ ਹੀ ਜਾ ਰਿਹਾ ਰੇਟ ਹੈ ਨਾ, ਅਤੇ ਇਹ ਤਾਂ ਕਾਮਨ ਜੀ ਚੀਜ਼ ਆ, ਪਿਆਜ਼ ਦੇ ਟਮਾਟਰ ਜ਼ਰੂਰ ਪਾਉਂਦੇ ਹਾਂ ਅਸੀਂ, ਹੈ ਨਾ? ਹਾਂਜੀ ਹਾਂਜੀ, ਅਤੇ ਇਸ ਕਰਕੇ ਕਾਫੀ ਬਜਟ ਖਰਾਬ ਹੋ ਗਿਆ। ਟਮਾਟਰ ਕੀ ਪਾਉਣੀ ਛੱਡਦੇ ਨਹੀਂ? ਨਹੀਂ ਨਹੀਂ, ਖਰੀਦਣੇ ਤਾਂ ਹੈਗੇ ਹੀ ਆ, ਖਰੀਦੇ ਵੀ ਆ, ਖਰੀਦ ਕੇ ਲੈ ਕੇ ਚੱਲੀ ਆ। ਹਾਂਜੀ, ਨਹੀਂ ਘੱਟ ਬਣਦੇ, ਜਿੱਥੇ 4 ਟਮਾਟਰ ਪਾਉਣੇ ਉੱਥੇ 2 ਚਟਾ ਪਾਸ ਕਰ ਰਹੇ ਆ। ਹਾਂਜੀ, ਸੋ ਟਮਾਟਰ ਦੇ ਭਾਅ ਜਿਹੜੇ ਦਿਨ ਬ ਦਿਨ ਵੱਧਦੇ ਜਾ ਰਹੇ ਨੇ, ਹੈ ਨਾ, ਵੀ ਸਾਡੀ ਜੇਬ 'ਤੇ ਅਸਰ ਪੈ ਰਿਹਾ। ਇਹ ਕਾਮਨ ਜਿਹੀ ਚੀਜ਼ ਆ ਜਿਹਦੀ ਚਟਨੀ ਵੀ ਬਣਾ ਲਈ ਜਾਂਦੀ ਹੈ ਅਤੇ ਸਬਜ਼ੀ ਦੇ ਵਿੱਚ ਵੀ ਪਾਇਆ ਜਾਂਦਾ, ਰੇਟ ਵੱਧ ਗਏ ਨੇ, ਇਹਦੇ ਉੱਤੇ ਕੀ ਕਹਿਣਾ? ਮੈਡਮ ਦੇਖੋ, ਜਿਹੜਾ ਕੋਈ ਇੱਕ ਮਜ਼ਦੂਰ ਹੈ ਠੀਕ ਹੈ, ਜਿਹਦੀ 300 ਰੁਪਈਆ ਦਿਹਾੜੀ, ਕਿ ਉਹ ਇਹ ਚੀਜ਼ਾਂ ਜ਼ਰੂਰਤਮੰਦ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਜ਼ਰੂਰਤਮੰਦ, ਇਹਨੂੰ ਪੈਣੇ ਹੀ ਪੈਣੇ, ਹਰੇਕ ਕਿਸੇ ਸਬਜ਼ੀ ਵਿੱਚ ਪੈਣੇ ਹੀ ਪੈਣੇ ਨਾ, ਉਹ ਕਿਸ ਤਰ੍ਹਾਂ ਇਹ ਮੈਨੇਜ ਕਰੇਗਾ ਸਭ ਕੁਛ? ਨਹੀਂ ਹੋ ਸਕਦਾ, ਠੀਕ ਹੈ ਨਾ, ਅਤੇ ਇਸ ਕਰਕੇ ਅਸੀਂ ਸਰਕਾਰ ਨੂੰ ਇਹੀ ਰਿਕੁਐਸਟ ਕਰਦੇ ਹਾਂ ਕਿ ਇਹ ਜੋ ਦਿਨੋਂ ਦਿਨ ਸਬਜ਼ੀਆਂ ਦੇ ਭਾਅ ਵੱਧਦੇ ਆ, ਇਹਨੂੰ ਜੋ ਵੀ ਹੈ ਇਹਨੂੰ ਘੱਟ ਕਰਨਾ ਚਾਹੀਦਾ, ਕਿਉਂਕਿ ਸਬਜ਼ੀਆਂ ਦੇ ਜੋ ਪਿਆਜ਼ ਟਮਾਟਰ ਆਲੂ ਇਹ ਤਾਂ ਪਰਮਾਨੈਂਟ ਘਰ ਦੇ ਵਿੱਚ ਜ਼ਰੂਰਤਮੰਦ ਆ, ਇਹ ਤਾਂ ਚਾਹੀਦੇ, ਅਤੇ ਇਹਦਾ ਰੇਟ ਨਹੀਂ ਵਧਣਾ ਚਾਹੀਦਾ। ਸਬਜ਼ੀ ਖਰੀਦਣ ਆਇਓ, ਟਮਾਟਰ ਦੇ ਭਾਅ ਵੱਧ ਗਏ ਆ, ਟਮਾਟਰ ਬਹੁਤ ਮਹਿੰਗਾ ਹੋ ਗਿਆ ਹੈ ਨਾ, ਵੀ ਇਹ ਤਾਂ ਹਰ ਸਬਜ਼ੀ ਦੇ ਵਿੱਚ ਪੈਣਾ। ਸੋ ਕੀ ਕਹਿੰਦੇ ਹੋ, ਟਮਾਟਰ ਜਿੱਥੇ ਪੈਂਦੇ ਸੀ 2 ਉੱਥੇ 1 ਪਾਉਣਾ ਸ਼ੁਰੂ ਕੀਤਾ ਹੈ ਕੀ? ਨਹੀਂ ਨਹੀਂ, 1 ਪਾਉਣਾ ਸ਼ੁਰੂ ਕੀਤਾ, ਜਾਂ ਤਾਂ ਫਿਰ ਤਾਂ ਪਾਉਂਦੇ ਹੀ ਨਹੀਂ ਆ, ਛੱਡ ਦਿੰਦੇ ਆ, ਕਿਉਂਕਿ ਇੰਨਾ ਮਹਿੰਗਾ ਟਮਾਟਰ ਤਾਂ ਉਹਨੂੰ ਲੈ ਕੌਣ ਸਕਦਾ ਹੈ? ਪਹਿਲਾਂ ਕਿੰਨੇ ਨੂੰ ਮਿਲ ਰਿਹਾ? ਪਹਿਲਾਂ ਬਰਾਬਰ ਪਾਉਂਦੇ ਸੀ, 10 ਰੁਪਏ ਪਾਈਆ ਸੀ, ਅਤੇ ਹੁਣ ਕੀ ਕਹਿੰਦੇ 80 ਰੁਪਏ ਕਿਲੋ ਹੋ ਗਏ ਆ, ਪਹਿਲਾਂ 20 ਰੁਪਏ ਕਿਲੋ ਸੀ, ਅਤੇ ਹੁਣ 80 ਰੁਪਏ ਕਿਲੋ ਹੋ ਗਏ ਆ, ਬਹੁਤ ਜ਼ਿਆਦਾ ਪੈ ਗਿਆ। ਤਾਂ ਘੱਟ ਵੱਧ ਮਤਲਬ ਠੀਕ ਠੀਕ ਜਿੱਥੇ ਪੈਂਦਾ ਜਿੱਥੇ ਪਾ ਲੈਂਦੇ ਉਹ ਤਾਂ ਹਰ ਸਬਜ਼ੀਆਂ 'ਚ ਪਾਉਂਦੇ ਸੀ, ਹੁਣ ਹਰ ਸਬਜ਼ੀਆਂ 'ਚ ਨਹੀਂ ਪਾਉਂਦੇ ਆ।
ਜਿੱਥੇ ਪਾਉਣ ਦੀ ਲੋੜ ਪੈਂਦੀ ਹੈ। ਟਮਾਟਰ ਲੈਣਾ ਤੇ ਟਮਾਟਰ ਮੰਮੀ ਨੇ ਕੀ ਕਿਹਾ ਕਿ ਮਤਲਬ ਕਿ ਨਾ ਟਮਾਟਰ ਲੈਣਾ ਮਹਿੰਗੇ ਸਸਤੇ ਕੀ ਕਿਹਾ ਸੀਗਾ? ਉਹਨਾਂ ਨੇ ਕਹਾ ਥਾ ਅਗਰ ਟਮਾਟਰ ਮਿਲੇਂਗੇ ਮਤਲਬ ਐਸੇ 40 ਰੁਪਏ ਕਿਲੋ ਤੋਂ ਕਿਲੋ ਲੈ ਆਣਾ, ਅਗਰ ਮਹਿੰਗੇ ਮਿਲੇਂਗੇ ਤਾਂ ਫਿਰ 20 ਕੇ ਲੈ ਆਣਾ। ਅੱਛਾ ਮਤਲਬ ਛੱਡ ਦੇਣਾ ਹੈ ਨਾ, ਕਿਉਂਕਿ ਟਮਾਟਰ ਅੱਜ ਕੱਲ੍ਹ ਗੰਦਾ ਵੀ ਮਿਲ ਰਿਹਾ ਔਰ ਮਹਿੰਗਾ ਵੀ ਮਿਲ ਰਿਹਾ। ਅੱਛਾ ਟਮਾਟਰ ਮਹਿੰਗੇ ਹੋ ਗਏ? ਹਾਂ ਮਹਿੰਗੇ ਹੋ ਗਏ। ਟਮਾਟਰ ਕਿਉਂ ਮਹਿੰਗੇ ਕੀਤੇ ਭਾਈ ਕਿਸ ਵਜ੍ਹਾ ਨਾਲ? ਗਰੀਬ ਆਦਮੀ ਕੀ ਕਰੂਗਾ ਕੀ ਖਾਊਗਾ ਜਿਹਨੇ ਦਿਹਾੜੀ ਮਜ਼ਦੂਰੀ ਕਰਨੀ ਬੇਟਾ, ਉਹ 200 ਰੁਪਏ ਮੈਂ ਕੀ ਕਰੂੰਗਾ ਕੀ ਨਾ ਕਰੂੰਗਾ? ਗੱਲ ਸੁਣੋ ਤੁਸੀਂ, ਹੈ ਟਮਾਟਰ 60 ਰੁਪਏ ਨੇ ਹੋ ਗਏ, ਪਿਆਜ਼ 25 ਰੁਪਏ ਨੇ, ਸ਼ਿਮਲਾ ਮਿਰਚ ਹੈ ਇਹ ਅਗਲੇ 30 ਰੁਪਏ ਬੋਲਦਾ, ਕੋਈ 40 ਬੋਲਦਾ, ਲੈਣਾ ਪੈਂਦਾ ਫਿਰ ਕੀ ਕਰ। ਟਮਾਟਰ ਫਿਰ ਜਿੱਦਾਂ ਸਬਜ਼ੀ ਦੇ ਵਿੱਚ ਪਾਉਂਦੇ ਸੀ ਰੈਗੂਲਰ ਉੱਦਾਂ ਹੀ ਪਾ ਰਹੇ ਹੋ ਜਾਂ ਫਿਰ ਘੱਟ ਵੱਧ ਕੀਤੇ ਨੇ? ਘੱਟ ਵੱਧ ਕਦੇ ਇੱਕ ਪਾ ਲਈ ਹੈ, ਇਹ ਵੀ ਨਹੀਂ ਹੈਗੇ 2-3 ਦਿਨ ਹੋ ਗਏ ਨਹੀਂ ਪਾਉਂਦੇ, ਹੋਰ ਕੀ ਕਰ ਫਿਰ। ਸੋ ਦੁਕਾਨਦਾਰ ਵੀ ਨਾਲ ਨੇ, ਜੇ ਗੱਲ ਕੀਤੀ ਜਾਵੇ ਭਾਈ ਸਾਹਿਬ ਪਹਿਲਾਂ ਟਮਾਟਰ ਕਿੰਨੇ ਰੁਪਏ ਵਿਕ ਰਿਹਾ ਸੀ? ਪਹਿਲੇ 10 ਰੁਪਏ ਵਿਕੇ ਟਮਾਟਰ, 20 ਰੁਪਏ ਵਿਕੇ ਆ, ਹੁਣ 50 60 ਤੋਂ 80 ਰੁਪਏ ਤੱਕ ਵਿਕ ਰਹੇ ਆ। ਤੇ ਕੀ ਲੱਗਦਾ ਕਿ ਕਿਉਂ ਭਾਅ ਵਧੇ ਨੇ ਜ਼ਰੂਰ ਦੱਸੋ? ਰਾਤ ਕਰਕੇ ਭਾਅ ਵਧ ਜਾਂਦੇ ਆ, ਜਿਹੜੇ ਲੋਕਲ ਟਮਾਟਰ ਖਤਮ ਹੋ ਜਾਂਦੇ ਆ, ਫਿਰ ਉਹ ਹਿਮਾਚਲ ਦਾ ਬਾਹਰੋਂ ਟਮਾਟਰ ਆਉਂਦੇ ਆ, ਫਿਰ ਮਹਿੰਗੇ ਹੁੰਦੇ ਆ, ਇਸ ਕਰਕੇ ਮਹਿੰਗੇ ਵਿਕ ਰਹੇ। ਸੋ ਗਾਹਕਾਂ ਦੇ ਵਿੱਚ ਟਮਾਟਰ ਖਰੀਦਣ ਦੀ ਕਮੀ? ਗਾਹਕਾਂ ਹੁਣ ਜਿਹੜੇ ਕਿਲੋ ਲਿਜਾਣ ਵਾਲੇ ਉਹ ਪਾਈਆ ਲਿਜਾਂਦੇ ਆ, ਹੋਰ ਕੀ ਕਰੇਂਗੇ, ਬਸ ਇਹੀ ਹੈਗਾ ਵਾ। ਟਮਾਟਰ ਮਹਿੰਗਾ ਬਹੁਤ ਹੈਗਾ, ਕੌਣ ਲਵੇ, ਕੋਈ ਵੀ ਨਾ ਲਵੇ। ਅਸੀਂ ਟਮਾਟਰ ਲਿਆ ਹੀ ਨਹੀਂ ਤੁਸੀਂ, ਜਿਹੜੇ ਸਬਜ਼ੀ 'ਚ ਜੇ 'ਚ ਜ਼ਰੂਰਤ ਹੈ ਉਹ 'ਚ ਨਹੀਂ ਪਾਉਣਾ, ਤਾਂ ਕੀ ਕਰਾਂ, ਮੈਨੂੰ ਮਹਿੰਗਾਈ ਬਹੁਤ ਹੈਗੀ ਹੈ। ਸੋ ਭਈਆ ਜਿਹੜੇ ਮਤਲਬ ਗਾਹਕ ਆਉਂਦੇ ਸੀ, ਟਮਾਟਰ ਦੇ ਰੇਟ ਭਾਅ ਵੱਧ ਗਏ, ਪਹਿਲਾਂ 10 ਰੁਪਏ ਵੀ ਮਿਲਦੇ ਸੀਗੇ ਅਤੇ ਹੁਣ ਅਸਮਾਨੀ ਛੂ ਰਹੇ ਨੇ, ਸੋ ਗਾਹਕਾਂ ਦੀ ਕਮੀ ਆਈ ਹੈ ਜਾਂ ਕਿਵੇਂ ਗਾਹਕ ਟਮਾਟਰ ਖਰੀਦ ਰਹੇ ਨੇ ਹੁਣ? ਟਮਾਟਰ ਹਲੇ ਨੇ ਘੱਟ ਵਿਕਦਾ ਪਿਆ, ਕਿਉਂਕਿ ਮਹਿੰਗਾ ਹੋਇਆ ਮੈਡਮ ਟਮਾਟਰ, ਪਿੱਛੇ 10 ਰੁਪਏ ਕਿਲੋ ਆਵਾਜ਼ਾਂ ਮਾਰਦੇ ਸੀਗੇ ਵਿਕਦਾ ਨਹੀਂ ਸੀਗਾ, ਹੁਣ 60-70-80 ਵਿਕ ਰਿਹਾ ਟਮਾਟਰ, ਹੁਣ ਵਿਕਦਾ ਪਿਆ ਮੰਡੀ ਉਹ ਮਹਿੰਗਾ ਮਿਲਦਾ ਪਿਆ, ਟਮਾਟਰ ਮੰਡੀ ਬਹੁਤ ਮਹਿੰਗਾ ਆ ਰਿਹਾ, 60 ਰੁਪਏ ਪਰਚੂਨ ਟਮਾਟਰ ਮਿਲਦਾ ਪਿਆ, ਲੋਕੀ ਵਾਂਪੇ ਲੈ ਲੈਂਦੇ ਹੈਗੇ, ਇੱਥੇ ਨਹੀਂ ਲੈਂਦੇ ਹੈਗੇ ਟਮਾਟਰ। ਅਤੇ ਮੰਡੀ 'ਚ ਕਿੰਨਾ ਮਿਲਦਾ ਪਿਆ? ਮੰਡੀ ਇਸ ਟਾਈਮ ਠੋਕ ਰੇਟ ਕੇ ਜਿਹੜਾ ਆ ਰਿਹਾ 45 ਕਿਲੋ ਆ ਰਿਹਾ, 45-50 ਦੇ ਵਿੱਚ ਮੈਂ ਆ ਰਿਹਾ, ਠੀਕ ਹੈ 5 ਕਿਲੋ, ਉਸਮੇ ਵੀ 5-6-7 ਕਿਲੋ ਖਰਾਬ ਜਾਂਦਾ ਹੈਗਾ, ਔਰ ਪਰਚੂਨ ਮੇਂ ਜਿਹੜੇ ਟਮਾਟਰ ਲੈਂਦੇ ਤੜੀ ਦੇ ਹਿਸਾਬ ਨਾਲ ਉਹ 350-450 ਇੱਦਾਂ ਤੜੀ ਹੁੰਦੀ ਹੈ। ਗਾਹਕਾਂ ਦੀ ਫਿਰ ਕਮੀ ਆ ਨਾ, ਜਿਹੜਾ ਟਮਾਟਰ ਨਹੀਂ ਖਰੀਦਦੇ ਮਹਿੰਗਾ ਕਰਕੇ, ਲੈਂਦੇ ਨੇ ਪਏ ਇਸ ਟਾਈਮ। ਤੁਸੀਂ ਸਬਜ਼ੀ ਖਰੀਦਣਾ ਹੈ ਅਤੇ ਟਮਾਟਰ ਦੇ ਰੇਟ ਜਿਹੜੇ ਵਧੀ ਜਾਂਦੇ ਆ, ਤਾਂ ਕੀ ਕਹਿਣਾ ਚਾਹੁੰਦੇ? ਕੀ ਕਹਿਣਾ ਚਾਹੁੰਦੇ ਹੋ? ਤਾਂ ਹੁਣ ਸਰਕਾਰ ਦੀ ਗਲਤੀ ਹੈ, ਸਰਕਾਰ ਦੇ ਕਰਕੇ ਹੀ ਜੋ ਕੁਛ ਵੀ ਹੋ ਰਿਹਾ, ਇਸ ਚੀਜ਼ ਜਿਹੜੀ ਚੀਜ਼ ਘਟਦੀ ਹੈ ਇੱਕ ਘਟਦੀ ਇੱਕ ਵੱਧ ਜਾਂਦੀ ਹੈ। ਲਿਮਿਟ ਦੇ ਨਾਲ ਚੱਲਣਾ ਪੈਂਦਾ, ਜਿਹੜਾ ਤਾਂ ਮਿਡਲ ਕਲਾਸ ਆ ਉਹ ਤਾਂ ਉੱਦਾਂ ਹੀ ਚੱਲੇਗਾ, ਜਿਹੜਾ ਫਿਰ ਥੋੜ੍ਹਾ ਹੈ ਰਿਚ ਹੈ ਉਹ ਤਾਂ ਆਪਣੇ ਮਨ, ਇਹ ਤਾਂ ਹੁਣ ਸਰਕਾਰ ਦੀ ਹੈ ਕਿ ਜਿਸ ਚੀਜ਼ ਇੱਕ ਚੀਜ਼ ਘਟਾਉਂਦੇ ਇੱਕ ਵਧਾ ਦਿੰਦੇ ਆ, ਜਿਸ ਤਰ੍ਹਾਂ ਹੁਣ ਤੇਲ ਵਗੈਰਾ ਉਹ 'ਚ 100 ਰੁਪਏ ਘਾਟਾ ਪੈ ਗਿਆ, ਘੱਟ ਗਿਆ, ਇੱਕ ਚੀਜ਼ ਵਧਾ ਤੀ ਉਹਨਾਂ ਨੇ। ਟਮਾਟਰ ਦੇ ਭਾਅ ਵੱਧ ਗਏ, ਤੁਸੀਂ ਟਮਾਟਰ ਲੈ ਰਹੇ ਹੋ ਵੀ ਕਿਵੇਂ ਬਜਟ ਲਿਆ ਕਰਦਾ ਜਾਂ ਜਿੱਥੇ 2 ਪਾ ਰਹੇ ਸੀ ਉੱਥੇ 1 ਪਾਉਣਾ ਸ਼ੁਰੂ ਕਰ ਦਿੱਤਾ ਕਿਵੇਂ? 1 ਪਾ ਲੱਭ ਪਏ ਅਸੀਂ। ਅੱਛਾ, ਅਤੇ ਪਹਿਲਾਂ ਕਿੰਨੇ ਰੇਟ 'ਤੇ ਖਰੀਦੇ ਸੀ ਅਤੇ ਹੁਣ ਕਿੰਨਾ ਭਾਅ ਵੱਧ ਗਿਆ? ਅਸੀਂ ਪਹਿਲਾਂ 20 ਰੁਪਏ ਕਿਲੋ ਵੀ ਖਰੀਦੇ ਆ, 30 ਵਾਲੇ ਵੀ ਲਿੱਤੇ ਨੇ, ਆ ਹੁਣ 60 ਰੁਪਏ ਆ ਗਏ। ਅਤੇ ਜਿੱਦਾਂ ਪਹਿਲਾਂ ਕਿਲੋ ਦੇ ਹਿਸਾਬ ਨਾਲ ਲੈਂਦੇ ਸੀ, ਹੁਣ ਘੱਟ ਲੈਣੇ ਸ਼ੁਰੂ ਕੀਤੇ ਨੇ? ਹਾਂ, ਹੁਣ ਤਾਂ ਘਟਣੇ ਪਿਆ ਨੇ ਜਿੱਥੇ ਉਸ ਹਿਸਾਬ ਸਿਰ। ਮੈਨੂੰ ਲੱਗਦਾ ਕਿ ਬਹੁਤ ਸਾਰੀਆਂ ਰੇੜੀਆਂ ਨੇ ਟਮਾਟਰ ਰੱਖੇ ਵੀ ਨਹੀਂ ਗਏ, ਅਤੇ ਤਾਂ ਮਤਲਬ ਕੀ ਲੱਗਦਾ ਵੀ ਰੇੜੀਆਂ ਵਾਲੇ ਵੀ ਨਹੀਂ ਰੱਖਦੇ ਗਾਹਕਾਂ ਦੀ ਕਮੀ ਕਰਕੇ? ਹੁਣ ਇਹ ਤਾਂ ਅਸੀਂ ਕਹਿ ਨਹੀਂ ਸਕਦੇ ਗਾਹਕਾਂ ਦੀ ਕਮੀ ਕਰਕੇ ਜਾਂ ਨਹੀਂ, ਪਰ ਇਹ ਹੈ ਕਿ ਮਹਿੰਗੀ ਹੋ ਗਈ ਸਬਜ਼ੀ, ਉਸ ਕਰਕੇ ਥੋੜ੍ਹਾ ਬਜਟ ਹਿੱਲ ਜਾਂਦਾ ਸਰ, ਹੋਰ ਕੀ ਕਰੀਏ। ਟਮਾਟਰ ਮਹਿੰਗੇ ਇਸ ਕਰਕੇ ਨਹੀਂ ਰੱਖੇ, ਗਾਹਕਾਂ ਦੀ ਕਮੀ ਆਉਂਦੀ, ਗਾਹਕ ਦੀ ਕਮੀ ਆ ਰਹੀ, ਗਾਹਕ ਕਹਿੰਦੇ ਬਹੁਤ ਮਹਿੰਗੇ ਨਹੀਂ ਖਾਣੇ ਆ। ਹਾਂ, ਖਰਾਬ ਹੋ ਰਹੇ ਆ, ਤੇ ਅੱਜ ਕੱਲ੍ਹ ਖਰਾਬ ਹੋ ਗਏ, ਮੇਰੇ ਫੇਂਕਣਾ ਪੜਾ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਪਹਿਲਾਂ 1000 ਰੁਪਏ ਕਰੇਟ ਲਿਆਂਦਾ ਸੀ ਉਹ ਵੀ ਨੁਕਸਾਨ ਹੋਇਆ, 1000 ਦਾ ਕਰੇਟ ਲਿਆ, 1000 ਦਾ ਕਰੇਟ ਲਿਆ, 2 ਕਰੇਟ ਫੇਂਕਣੇ ਪੜ ਗਏ ਮੇਰੇ ਕੋਲ, ਫੇਂਕਣੇ ਪੜ ਗਏ, ਹਾਂ 50 ਕਿਲੋ ਟਮਾਟਰ ਫੇਂਕ ਦੀ ਆ, ਗਾਹਕ ਨਹੀਂ ਸੀ ਆ ਰਿਹਾ ਤੇ ਉਹ ਖਰਾਬ ਹੋ ਰਹੇ ਸੀ, ਖਰਾਬ ਹੋ ਰਹੇ, ਪਿੱਛੇ ਬਰਸਾਤ ਸੇ ਖਰਾਬ ਹੋ ਗਏ ਹੈ। ਕੀ ਲੱਗਦਾ ਕਿ ਮਹਿੰਗੇ ਜਿਹੜੇ ਇੰਨੇ ਮਹਿੰਗੇ ਹੋ ਗਏ ਨੇ ਉਹ ਖਰਾਬ ਹੋ ਰਹੇ ਨੇ, ਕੀ ਕਾਰਨ ਕੀ ਹੋ ਸਕਦਾ? ਕਾਰਨ ਇਹ ਬਰਸਾਤ ਹੋਈ ਹੈ, ਉਹਦੇ ਕਾਰਨ ਟਮਾਟਰ ਫਟ ਗਏ ਆ, ਦਾਗੀ ਹੋ ਗਏ ਆ, ਡਿਮਾਂਡ ਵੱਧ ਗਈ ਤੇ ਫਿਰ ਵੱਧ ਗਈ ਆ, ਹੈ ਨਹੀਂ ਮਾਰਕੀਟ ਮੇਂ ਮਾਲ, ਉਹ ਮਹਿੰਗੇ ਹੋ ਗਏ, ਟਮਾਟਰਾਂ ਦੇ ਰੇਟ ਵੱਧ ਗਏ, ਬਜਟ ਤੇ ਜੇਬ ਤੇ ਭਾਰੀ ਪੈ ਗਏ ਆ। ਮੈਡਮ ਗੱਲ ਇੱਦਾਂ ਕਿ ਰੇਟ ਤਾਂ ਭਾਰੀ ਪਿਆ ਪਿਆ ਕਿ ਇਹਨਾਂ ਨੇ ਆਪ ਵੀ ਰੇਟ ਜਿਹੜਾ ਹੈਵੀ ਕੀਤਾ ਹੋਇਆ ਆ, ਹੈ ਨਾ,
ਅੱਜ ਉਹੀ ਗਰੀਬ ਬੰਦਾ ਜਿਹੜਾ ਕਿ ਸਾਨੂੰ 30-40 ਰੁਪਏ 30 ਰੁਪਏ ਹੋਈ ਸੀ ਫਿਰ 20 ਹੋਇਆ ਉਹ ਰੇਹੜੀ ਵਾਲਿਆਂ ਨੇ ਆਪ ਰੇਟ ਕੀਤਾ ਹੋਇਆ ਔਰ ਗਰੀਬ ਬੰਦਾ ਉਹ ਟਮਾਟਰ ਕੀ ਉਹ ਕੁਛ ਵੀ ਨਹੀਂ ਖਾ ਸਕਦਾ ਜਦਕਿ ਇਹ ਰੇਟ 20 ਰੁਪਏ ਤੋਂ ਸ਼ੁਰੂ ਹੋ ਜਾਂਦਾ ਆ ਮੰਡੀ ਦੇ ਵਿੱਚ ਇਹਨਾਂ ਦਾ ਆਉਣ ਦਾ ਜਿਹੜਾ ਕਿਰਾਇਆ ਪਾ ਕੇ ਅਤੇ ਇਹਨਾਂ ਨੇ 50-60 ਰੁਪਏ ਵੇਚਣਾ ਸ਼ੁਰੂ ਕਰਤਾ ਆ ਆਪਾਂ ਨੂੰ ਚਾਹੀਦਾ ਆ ਕਿ ਇਹ ਵੱਧ ਤੋਂ ਵੱਧ ਜਿਹੜਾ ਰੇਟ ਘਟੇਗਾ ਤਾਂ ਗਰੀਬ ਲੋਕ ਖਾ ਸਕਣਗੇ ਰੋਟੀ ਪਿੱਛੋਂ ਹੀ ਮਹਿੰਗੇ ਹੋ ਗਏ ਕਿਉਂਕਿ ਇਹਨਾਂ ਦੀ ਡਿਮਾਂਡ ਜ਼ਿਆਦਾ ਨੇ ਆਪ ਕੀਤੇ ਆ ਇਹਦੀ ਡਿਮਾਂਡ ਜ਼ਿਆਦਾ ਆ ਅਤੇ ਹੈ ਨਹੀਂ ਮੈਡਮ ਅਸੀਂ ਆਪ ਕੀਤਾ ਆ ਅਸੀਂ ਇਹ ਨਹੀਂ ਹੈ ਕਿ ਮੈਨੂੰ ਅੱਜ ਦਾ ਰੇਟ 20 ਰੁਪਏ ਤਾਂ ਮੈਂ ਇੱਥੇ ਆਣ ਕੇ 40 ਰੁਪਏ ਵੇਚਦਾ ਮੈਂ ਕਿਉਂ ਵੇਚਦਾ ਪਿਆ ਕਿ ਮੈਂ ਤਾਂ ਕਿਰਾਇਆ ਦੇਣਾ ਰੋਡ ਦਾ ਕਿਰਾਇਆ ਦੇਣਾ ਆ ਹੈ ਨਾ ਜੇ ਮੈਂ ਰੋਡ ਦਾ ਕਿਰਾਇਆ ਨਹੀਂ ਦਊਂਗਾ ਤਾਂ ਮੈਨੂੰ ਇਹੀ ਚੀਜ਼ ਜਿਹੜੀ ਹੈ ਮੈਨੂੰ 20 ਰੁਪਏ ਦੀ ਮਿਲਣੀ ਹੈ ਜੇ ਅਸੀਂ ਇਸੇ ਦਾ 500 ਰੁਪਇਆ ਦਿੰਦੇ ਹਾਂ ਨਾ ਤਾਂ ਮੁੱਲ ਕਿਹਦਾ ਪੈ ਰਿਹਾ ਟਮਾਟਰ ਦੇ ਉੱਤੇ ਪੈ ਰਿਹਾ ਤਾਂ ਸਾਡੇ 'ਤੇ ਪੈ ਰਿਹਾ ਅਤੇ ਜੇ ਅਸੀਂ ਇਸੀ ਦੁਕਾਨਦਾਰਾਂ ਨੂੰ ਇਹ ਕਹਾਂਗੇ ਕਿ ਇਹਨਾਂ ਨੂੰ ਪੈਸਾ ਨਾ ਦਿਓ ਤਾਂ ਆਪਣੀ ਚੀਜ਼ ਜਿਹੜੀ ਆ ਉਹ ਸਸਤੀ ਹੋ ਜਾਏਗੀ 10 ਰੁਪਏ ਕਿਲੋ ਟਮਾਟਰ ਅਸੀਂ ਵੇਚਦੇ ਸੀਗੇ ਫਿਰ ਅਸੀਂ ਗਲਤ ਨਹੀਂ ਸੀਗੇ ਮੰਡੀਓ ਪਿੱਛੋਂ ਮਹਿੰਗਾ ਮਿਲਦਾ ਪਿਆ ਟਮਾਟਰ ਮੰਡੀਓ ਪਿੱਛੇ ਮਹਿੰਗਾ ਮਿਲਦਾ ਪਹਿਲੇ ਮੈਡਮ 300 ਰੁਪਏ ਕਿਲੋ ਟਮਾਟਰ ਆਉਂਦਾ ਸੀਗਾ ਅਸੀਂ 20-15-10 ਵੇਚੇ 10 ਵੀ ਵੇਚੇ ਸੀ ਰੋਡਾ ਪਾ ਕੇ ਕੋਈ ਲੈਂਦਾ ਨਹੀਂ ਸੀਗਾ ਹੁਣ ਟਮਾਟਰ 1000 ਰੁਪਏ 1200 ਰੁਪਏ ਕਰੇਟ ਮੰਡੀ ਹੋ ਗਿਆ ਟਮਾਟਰ ਹੁਣ ਸਾਰੇ ਬੰਦੇ ਕਹਿੰਦੇ ਮਹਿੰਗੇ ਹੋ ਗਏ ਮਹਿੰਗੇ ਆਪਾਂ ਕੀ ਕਰ ਸਕਦੇ ਹੈਗੇ ਕੋਈ ਕਸੂਰ ਹੈ ਹਮ ਲੋਕ ਕਾ ਸੋ ਤੁਸੀਂ ਸੁਣਿਆ ਕਿ ਕਿਵੇਂ ਟਮਾਟਰਾਂ ਦੇ ਭਾਅ ਵਧਣ ਦੇ ਨਾਲ ਲੋਕਾਂ ਦੀ ਜੇਬ 'ਤੇ ਜਿਹੜਾ ਅਸਰ ਪਿਆ ਅਤੇ ਬੋਝ ਪਿਆ ਅਤੇ ਲੋਕਾਂ ਦਾ ਦੱਸਣਾ ਔਰ ਲੋਕਾਂ ਦਾ ਕਹਿਣਾ ਇਹੀ ਹੈ ਕਿ ਜਿੱਥੇ ਉਹ ਚੀਜ਼ ਵੱਧ ਲੈਂਦੇ ਸੀ ਹੁਣ ਉਹੀ ਚੀਜ਼ ਉਹਨਾਂ ਨੇ ਘੱਟ ਲੈਣੀ ਸ਼ੁਰੂ ਕਰ ਦਿੱਤੀ ਹੈ ਯਾਨੀ ਕਿ ਜੇ ਸਬਜ਼ੀ ਦੀ ਵੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਕਿਹਾ ਕਿ ਜਿੱਥੇ ਪਹਿਲਾਂ 2 ਟਮਾਟਰ ਪਾਉਂਦੇ ਸੀ ਉੱਥੇ ਉਹਨਾਂ ਨੇ 1 ਪਾਉਣਾ ਸ਼ੁਰੂ ਕਰ ਦਿੱਤਾ ਅਤੇ ਕਈਆਂ ਦਾ ਕਹਿਣਾ ਤਾਂ ਇਹੀ ਹੈ ਕਿ ਅਸੀਂ ਲੈਂਦੇ ਹੀ ਨਹੀਂ ਹਾਂ ਕਿਉਂਕਿ ਭਾਅ ਬਹੁਤ ਵੱਧ ਗਏ ਨੇ ਔਰ ਕਈ ਦੁਕਾਨਦਾਰਾਂ ਨੇ ਟਮਾਟਰ ਇਸੇ ਕਰਕੇ ਨਹੀਂ ਰੱਖੇ ਕਿਉਂਕਿ ਭਾਅ ਬਹੁਤ ਜ਼ਿਆਦਾ ਅਤੇ ਗਾਹਕ ਘੱਟ ਨੇ ਫਿਲਹਾਲ ਤੁਸੀਂ ਦੇਖਿਆ ਕਿ ਟਮਾਟਰਾਂ ਦੇ ਭਾਅ ਵਧਣ ਦੇ ਨਾਲ ਕਾਫੀ ਕੁਝ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਬਜਟ ਹਿੱਲਿਆ ਔਰ ਕਾਫੀ ਕੁਝ ਲੋਕਾਂ ਦਾ ਕਹਿਣਾ ਜੋ ਤੁਹਾਡੇ ਰੂਬਰੂ ਕੀਤਾ ਫਿਲਹਾਲ ਦੇ ਲਈ ਇੰਨਾ ਹੀ ਕੈਮਰਾਮੈਨ ਅਵੀ ਦੇ ਨਾਲ ਮੈਂ ਅਮਨਦੀਪ 1 ਇੰਡੀਆ ਪੰਜਾਬੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ